तो दोस्तों एक बार फिर आया थोड़े वास्ते बहुत ही इंपोर्टेंट वीडियो लैके। तो वीडियो दोस्तों एक ग्रीक कल्चर की नंबर 21 की वीडियो, ठीक है। हाले तक दोस्तों जो तुम पहले वीडियोज नहीं देखी जरूर देख लियो। तो अज की वीडियो दोस्तों गल करांगे इंडिया के उन्होंने स्टेटा की जेडे फल सब्जी के फसल उगाने के आते हैं जी नंबर वन से। ओनली नंबर वन स्टेटा की ही दोस्तों इतने गल करांगे। छोटी छोटी थोड़ू कई ट्रिका भी दसांगे जिस दे राही ये स्टेट जोड़े है हमेशा वास्ते थोड़े माइंड से छप जाएंगे। सो चलो फिर शुरू करते हैं। पहला जोड़ा है दोस्तों यह है जी बाजरा। तो बाजरा उगाने के नंबर वन जो स्टेट आता है वह है जी राजस्थान। बाजरा उगाने के नंबर वन स्टेट कहड़ा है जी राजस्थान। तो हूँ दोस्तों तुम कि याद रखोगे तुम रिलेट कर सकते हो बाजरे के पहले तीन अखर तो राजस्थान के सेम ही लगते दोस्तों। जे आर इदम आप लिखा हुए तो आप मिला दी तो बी बन जाता है। तो उस तरीके दोस्तों रिलेट कर सकते हो बाजरा राजस्थान। अगे वे हुए दोस्तों गल कर लेंगे बारले की। बारले होंगे जी जौ, ठीक है। तो जौ उगाने के सब तो पहले नंबर का जो स्टेट आता है वह आता जी यूपी यानी कि उत्तर प्रदेश। जौ उगाने के कि स्टेट नंबर वन है उत्तर प्रदेश। तो बारले जो है दोस्तों इन्हें कि याद रखोगे उत्तर प्रदेश आप इदा लिखते हैं, ठीक है। तो तुम कहना बारले किड़े बारले उधरले किड़े बारले उधरले एक बार फिर बोलो किड़े बारले उधरले हो गया यार दोस्तों बारले उधरले, ठीक है, यानी कि उत्तर प्रदेश। तो इस तरीके दोस्तों तुम याद कर सकते हो। अगे वे दोस्तों गल करते हैं कोटन ग्राउंडनेट की, ठीक है। दोहन दोस्तों कट्ठे ही याद करना है कोटन ग्राउंडनेट। कोटन होंगी है जी कपाह, ग्राउंडनेट होंगी जी अपनी मूंगफलियां। तो दोवों के दोस्तों नंबर वन जो स्टेट है वह है जी गुजरात। तो इन्हें तुम दोस्तों याद कर सकते हो लगभग तिना के जी आता ही है तो सी नूं तुसी जी वांगू समझ सकते हो। तो इस तरीके दोस्तों याद हो जाएगा कोटन है जी नंबर वन गुजरात तो मूंगफलियां उगाने के भी नंबर वन गुजरात। अगे वध दोस्तों गल करते हैं मेज की। मेज होंगे दोस्तों अपना मक्का, ठीक है। मेज नंबर वन आता जी यूपी, ठीक है। कौन आता जी यूपी। मक्का उगाने के नंबर वन कि स्टेट है जी यूपी। हूँ दोस्तों तुम इन याद कि रखोगे। तो जे दोस्तों तुम सुनिया हो मक्का, ठीक है, मुसलमाना का एक पवित्र स्थान है जी मक्का। तो मक्का कितने होंगे जी उपर होंगे, मतलब वो अपने भगवान को पूजते हैं मक्के। तो मक्का कितने होंगे उपर होंगे, ठीक है। मक्का कितने होंगे उपर होंगे। इस तरीके रिलेट करके याद कर सकते हो मक्का कितने होंगे उपर होंगे यानी कि यूपी होंगे। चलो दोस्तों अगे वध गल करते हैं पेपर की। इतने दोस्तों गल हो रही है ब्लैक पेपर की। तो ब्लैक पेपर के दोस्तों नंबर वन कि जी केरला। ब्लैक पेपर होंगी जी काली मिर्च, ठीक है। तो इस है केरला नंबर वन स्टेट। हूँ दोस्तों तुम काली काली नहीं लिखना, तुम लिखना है काला, ठीक है, काला काला मिर्च। तो काला दोस्तों जो तुम देखोगे केरला नाल पूरा रिलेट जहाँ हो जाएगा ईजीली तुम याद रख सकते हो। तो तुम काली काली मिर्च नहीं कहनी, काला मिर्च कहना है। तो काला का नाम नाल याद आ जाएगा थोड़ा केरला। अगे वध दोस्तों गल करते हैं रागी की। तो रागी जोड़ा है दोस्तों रागी रागी ही कहा जाता है। तो इन तुम अड याद ही करना होगा रागी सब तो वध होंगी जी कर्नाटका। तो दोस्तों गल करिए सुगर कैन की, ठीक है। सुगर कैन जो होंगे दोस्तों अपनी कमाद होंगी है, ठीक है। गन्ना जिन्होंने कहते हो एक कह लो उन्होंने ही कहा जाता है सुगर कैन। तो सुगर कैन जो दोस्तों सब तो वध कितने होंगे उत्तर प्रदेश यानी कि यूपी होंगे। उंज तो दोस्तों ये आंकड़ा सारे याद होंगे, फिर भी तुम जो इसकी ट्रिक बना चाहते हो तो तुम जो है सुगर कैन सुगर कैन नहीं लिखना, तुम लिखना सुपर कैन। तो वह भी इदा, ठीक है, सुपर कैन सुपर कैन तुम लिखना है। तो जो दोस्तों तुम सुपर कैन लिखोगे तो यूपी थोड़ा इस मिल जाएगा, तुम रिलेट करके याद कर सकते हो। तो हूँ तो सुपर कैन कितने यूपी के इस तरीके याद कर सकते हो। तो दोस्तों चाह का तो एको ही आंकड़ा है, तो सारे आई थिंक याद होएगा चाह होंगी जी असाम के सब तो वध। तो अगे दोस्तों वेट की गल करिए आंकड़ा भी मैं तुम्हें काफ़ी बार करवा दिता है। वेट यानी कि गेहूँ जी है दोस्तों सब तो वध यूपी के होंगी है, ठीक है। तो दोस्तों टोटल वेजिटेबल की गल करिए आंकड़ा तो बहुत ही ज्यादा दोस्तों लेटेस्ट है, हाले जनवरी में ही आउट होया। तो टोटल वेजिटेबल के दोस्तों नंबर वन जो स्टेट आता है वह आता है वेस्ट बंगाल, ठीक है, यानी कि पछम बंगाल। सब्जी उगाने के नंबर वन जो स्टेट है दोस्तों वह पछम बंगाल है। तो दोस्तों इस तो बाद आता है यूपी दूजे नंबर पर। नंबर वन है पश्चिम बंगाल, तो नंबर टू है जी यूपी। इतने जो है यूपी थोड़ा जहा पिछड़ गया तो हो गया जी सैकेंड प्लेस से। उगाने के दोस्तों नंबर वन जो स्टेट है वह है जी असाम। किहड़ा है असाम। तो दोस्तों ये होंदा की है बंबू च होंदा दोस्तों बांस जिन्हों कहते हैं, ठीक है। तो बांस उगाने के नंबर वन जो स्टेट है दोस्तों असाम। गल करते हैं कैशोनैट की। कैशोनैट जो है दोस्तों ये होंदा काजू। तो सब तो वध कितने होंदा है केरला के। काजू सब तो वध कितने होंगे जी केरला के होंगे। हूँ दोस्तों जो इसकी ट्रिक चाहते हो तो सुन लो भाई कैश शो हो रहा थोड़ा कैश कैश किनू कहते हैं भाई पैसों में कैश कहेंगे, ठीक है। तो जो दोस्तों आप किसी बंदे को कैश मंगते हैं पैसे मंगते हैं तो सामला बंदा भाई जरूर पूछेगा की करेगा,
ਜਦੋਂ ਵੀ ਆਪਾਂ ਕੈਸ਼ ਮੰਗਾਂਗੇ ਤਾਂ ਸਾਹਮਣਾ ਬੰਦਾ ਪੁੱਛੇਗਾ ਕੀ ਕਰੇਲਾ, ਠੀਕ ਹੈ ਕੀ ਕਰੇਲਾ। ਤਾਂ ਇਸ ਤਰੀਕੇ ਨਾਲ ਦੋਸਤੋ ਤੁਸੀਂ ਇਹਨੂੰ ਰਿਲੇਟ ਕਰਕੇ ਯਾਦ ਕਰ ਸਕਦੇ ਹੋ ਕੁਐਸਚਨ ਇਟ ਕੇਰਲਾ, ਠੀਕ ਹੈ। ਚਲੋ ਅੱਗੇ ਵੱਧਦੇ ਹਾਂ, ਵੀਟ ਜਿਹੜਾ ਹੈ ਦੋਸਤੋ ਰਿਪੀਟ ਹੋ ਚੁੱਕਿਆ, ਬਟ ਕੋਈ ਨਾ ਇੱਕ ਵਾਰ ਫਿਰ ਤੋਂ ਯਾਦ ਕਰ ਲੈਂਦੇ ਹਾਂ। ਵੀਟ ਦੇ ਵਿੱਚ ਦੋਸਤੋ ਸਭ ਤੋਂ ਵੱਧ ਯੂਪੀ, ਠੀਕ ਹੈ, ਯੂਪੀ ਦੇ ਵਿੱਚ ਸਭ ਤੋਂ ਵੱਧ ਵੀਟ ਯਾਨੀ ਕਿ ਕਣਕ ਉਤਪਾਦਨ ਹੁੰਦਾ ਹੈ। ਅੱਗੇ ਵਧਦੇ ਹੋਏ ਦੋਸਤੋ ਗੱਲ ਕਰਦੇ ਹਾਂ ਜੂਟ ਦੀ, ਵੈਰੀ ਵੈਰੀ ਇੰਪੋਰਟੈਂਟ ਦੋਸਤੋ, ਅਤੇ ਕਾਫੀ ਵਾਰ ਇਹ ਆਂਕੜਾ ਜਿਹੜਾ ਹੈ ਐਗਜ਼ਾਮ ਦੇ ਵਿੱਚ ਪੁੱਛਿਆ ਜਾ ਚੁੱਕਿਆ ਹੈ। ਜੂਟ ਉਗਾਉਣ ਦੇ ਵਿੱਚ ਦੋਸਤੋ ਨੰਬਰ 1 ਜਿਹੜਾ ਸਟੇਟ ਆਉਂਦਾ ਉਹ ਆਉਂਦਾ ਜੀ ਪੱਛਮ ਬੰਗਾਲ ਯਾਨੀ ਕਿ ਵੈਸਟ ਬੰਗਾਲ, ਠੀਕ ਹੈ, ਵੈਸਟ ਬੰਗਾਲ ਯਾਨੀ ਕਿ ਪੱਛਮ ਬੰਗਾਲ। ਤਾਂ ਇਹ ਆਂਕੜਾ ਦੋਸਤੋ ਤੁਹਾਨੂੰ ਯਾਦ ਹੋਣਾ ਹੀ ਚਾਹੀਦਾ, ਆਈ ਥਿੰਕ ਇਸ ਦੇ ਵਾਸਤੇ ਕੋਈ ਟ੍ਰਿਕ ਦੀ ਲੋੜ ਨਹੀਂ। ਅਤੇ ਅੱਗੇ ਵੱਧਦੇ ਹੋਏ ਦੋਸਤੋ ਗੱਲ ਕਰਦੇ ਹਾਂ ਮਸਟਰਡ ਦੀ, ਠੀਕ ਹੈ। ਮਸਟਰਡ ਦੀ ਦੋਸਤੋ ਗੱਲ ਕਰੀਏ ਤਾਂ ਸਭ ਤੋਂ ਵੱਧ ਉਤਪਾਦਿਤ ਹੁੰਦੀ ਹੈ ਜੀ ਰਾਜਸਥਾਨ ਦੇ ਵਿੱਚ, ਅਤੇ ਹੁੰਦੀ ਕੀ ਹੈ ਜੀ, ਇਹ ਹੁੰਦੀ ਹੈ ਸਰਸੋਂ, ਠੀਕ ਹੈ, ਮਸਟਰਡ ਸਰਸੋਂ ਹੁੰਦੀ ਦੋਸਤੋ। ਅਤੇ ਨੰਬਰ 1 ਜਿਹੜਾ ਸਟੇਟ ਹੈ ਉਹ ਹੈ ਰਾਜਸਥਾਨ। ਤਾਂ ਬਾਜਰਾ ਅਤੇ ਸਰਸੋਂ ਉਗਾਉਣ ਦੇ ਵਿੱਚ ਦੋਸਤੋ ਰਾਜਸਥਾਨ ਨੰਬਰ 1 ਹੈ, ਦੋਵਾਂ ਫਸਲਾਂ ਜਿਹੜੀਆਂ ਬਰਾਨੀ ਏਰੀਏ ਦੀ ਹੈ ਦੋਸਤੋ, ਅਤੇ ਇਹਨਾਂ ਦੇ ਵਿੱਚ ਨੰਬਰ 1 ਹੈ ਰਾਜਸਥਾਨ। ਅੱਗੇ ਵੱਧਦੇ ਹੋਏ ਦੋਸਤੋ ਗੱਲ ਕਰਦੇ ਹਾਂ ਪੇਡੀ ਦੀ, ਅਤੇ ਪੇਡੀ ਉਗਾਉਣ ਦੇ ਵਿੱਚ ਦੋਸਤੋ ਜਿਹੜਾ ਨੰਬਰ 1 ਸਟੇਟ ਹੈ ਉਹ ਹੈ ਜੀ ਵੈਸਟ ਬੰਗਾਲ ਯਾਨੀ ਕਿ ਪੱਛਮੀ ਬੰਗਾਲ। ਹੁਣ ਦੋਸਤੋ ਕਈ ਵਾਰ ਪੇਡੀ ਲਿਖਿਆ ਹੁੰਦਾ, ਕਈ ਵਾਰ ਰਾਈਸ ਲਿਖਿਆ ਹੁੰਦਾ, ਠੀਕ ਹੈ, ਯਾਨੀ ਕਿ ਚੌਲ, ਧਾਨ ਜਾਂ ਚੌਲ ਕੁਝ ਵੀ ਲਿਖਿਆ ਹੋਇਆ ਦੋਸਤੋ, ਨੰਬਰ 1 ਜਿਹੜਾ ਸਟੇਟ ਹੈ ਉਹ ਵੈਸਟ ਬੰਗਾਲ ਰਹੇਗਾ। ਤਾਂ ਅੱਗੇ ਵੱਧਦੇ ਦੋਸਤੋ ਗੱਲ ਕਰਦੇ ਹਾਂ ਰਬਰ ਦੀ, ਤਾਂ ਇੱਥੇ ਦੋਸਤੋ ਗੱਲ ਜਿਹੜੀ ਹੋ ਰਹੀ ਹੈ ਨੈਚੁਰਲ ਰਬਰ ਜਿਹੜਾ ਹੁੰਦਾ ਉਸ ਦੀ ਗੱਲ ਕਰ ਰਹੇ ਹਾਂ ਆਪਾਂ। ਅਤੇ ਇੱਕੋ ਸਟੇਟ ਜਿਹੜਾ ਦੋਸਤੋ ਸਭ ਤੋਂ ਵੱਧ ਉਤਪਾਦਿਤ ਕਰਦਾ ਕੇਰਲਾ। ਅਤੇ ਹੁਣ ਦੋਸਤੋ ਇਸ ਦੀ ਵੀ ਨਿੱਕੀ ਜਿਹੀ ਟ੍ਰਿਕ ਸੁਣ ਲਓ ਜੇ ਯਾਦ ਰਹੇ ਤਾਂ, ਰਬਰ ਉਗਾਉਣ ਦੇ ਵਿੱਚ ਕੇਰਲਾ ਨੰਬਰ 1 ਹੈ। ਤਾਂ ਟ੍ਰਿਕ ਕੀ ਬਣਦੀ ਦੋਸਤੋ, ਰੱਬ ਬੰਦਾ ਪੁੱਛੇਗਾ ਕਿਹੜਾ ਰੱਬ, ਤੁਸੀਂ ਕਹੋਗੇ ਰੱਬ ਤਾਂ ਸਾਂਭਲਾ ਬੰਦਾ ਪੁੱਛੇਗਾ ਕਿਹੜਾ ਰੱਬ, ਠੀਕ ਹੈ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਰਿਲੇਟ ਕਰਕੇ ਯਾਦ ਕਰ ਸਕਦੇ ਹੋ। ਅੱਗੇ ਵੱਧਦੇ ਦੋਸਤੋ ਗੱਲ ਕਰਦੇ ਹਾਂ ਸੋਇਆਬੀਨ ਦੀ, ਤਾਂ ਸੋਇਆਬੀਨ ਉਗਾਉਣ ਦੇ ਵਿੱਚ ਦੋਸਤੋ ਨੰਬਰ 1 ਜਿਹੜਾ ਸਟੇਟ ਹੈ ਉਹ ਜੀ ਮੱਧਿਆ ਪ੍ਰਦੇਸ਼, ਕਿਹੜਾ ਹੈ, ਐਮਪੀ ਜਿਹਨੂੰ ਕਿਹਾ ਜਾਂਦਾ ਹੈ, ਮੱਧਿਆ ਪ੍ਰਦੇਸ਼, ਉਹ ਸੋਇਆਬੀਨ ਉਗਾਉਣ ਦੇ ਵਿੱਚ ਨੰਬਰ 1 ਹੈ। ਹੁਣ ਦੋਸਤੋ ਇਸ ਦੀ ਵੀ ਨਿੱਕੀ ਜਿਹੀ ਟ੍ਰਿਕ ਸੁਣ ਲਓ, ਯਾਦ ਰਹੇ ਜੀ ਕਿ ਹਮੇਸ਼ਾ ਵਾਸਤੇ ਮੱਧ ਕੀ ਹੁੰਦਾ ਦੋਸਤੋ, ਮੱਧ ਕੀ ਹੁੰਦਾ, ਮੰਨ ਲਓ ਇਹ ਸਰਕਲ ਹੈ ਅਤੇ ਇਸਦਾ ਜੇ ਮੈਂ ਮੱਧ ਪੁੱਛਾਂ ਤਾਂ ਕੀ ਹੋਏਗਾ, ਮਿਡਲ ਹੋਏਗਾ, ਠੀਕ ਹੈ। ਉਸੇ ਤਰੀਕੇ ਨਾਲ ਤੁਸੀਂ ਦੋਸਤੋ ਯਾਦ ਕਰ ਸਕਦੇ ਹੋ, ਕੋਈ ਬੰਦਾ ਹੈ ਉਹ ਮੱਧ ਦੇ ਵਿੱਚ ਜਾ ਕੇ ਸੋ ਗਿਆ, ਸੋਇਆ ਮੱਧ ਵਿੱਚ ਜਾ ਕੇ, ਕਿੱਥੇ ਸੋਇਆ, ਮੱਧ ਵਿੱਚ ਜਾ ਕੇ, ਕਿੱਥੇ ਸੋਇਆ, ਮੱਧ ਵਿੱਚ ਜਾ ਕੇ। ਬਸ 5-6 ਵਾਰ ਬੋਲੋ ਦੋਸਤੋ, ਯਾਦ ਹੋ ਜਾਏਗਾ ਤਾਂ ਕਦੇ ਵੀ ਨਹੀਂ ਭੁੱਲੋਗੇ, ਕਿੱਥੇ ਸੋਇਆ, ਮੱਧ ਵਿੱਚ ਜਾ ਕੇ। ਤਾਂ ਚਲੋ ਫਿਰ ਅੱਗੇ ਵੱਧਦੇ ਦੋਸਤੋ ਗੱਲ ਕਰਦੇ ਤੰਬਾਕੂ ਦੀ, ਤੰਬਾਕੂ ਜਿਹੜਾ ਹੈ ਦੋਸਤੋ ਇਹਨੂੰ ਉਗਾਉਣ ਦੇ ਵਿੱਚ ਨੰਬਰ 1 ਸਟੇਟ ਕਿਹੜਾ ਹੈ, ਆਂਧਰਾ ਪ੍ਰਦੇਸ਼, ਕਿਹੜਾ ਸਟੇਟ ਹੈ ਜੀ, ਆਂਧਰਾ ਪ੍ਰਦੇਸ਼। ਹੁਣ ਦੋਸਤੋ ਇਹਨੂੰ ਕਿੱਦਾਂ ਯਾਦ ਰੱਖੋਗੇ, ਤੰਬਾਕੂ ਖਾਣ ਨਾਲ ਬੰਦੇ ਕੀ ਹੁੰਦੇ, ਅੰਨੇ ਹੋ ਜਾਂਦੇ ਆ, ਠੀਕ ਹੈ, ਤੰਬਾਕੂ ਖਾਣ ਦੇ ਨਾਲ ਬੰਦੇ ਜਿਹੜੇ ਹੈ ਅੰਧੇ ਹੋ ਜਾਂਦੇ ਆ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਈਜ਼ਲੀ ਯਾਦ ਰੱਖ ਸਕਦੇ ਹੋ। ਅੱਗੇ ਵੱਧਦੇ ਹੋਏ ਦੋਸਤੋ ਗੱਲ ਕਰਦੇ ਹਾਂ ਨੈਕਸਟ, ਅਤੇ ਨੈਕਸਟ ਹੈ ਜੀ ਪੀਜਨ ਪੀ, ਅਤੇ ਪੀਜਨ ਪੀ ਦਾ ਦੋਸਤੋ ਤੁਹਾਨੂੰ ਪਤਾ ਪਹਿਲਾਂ ਵੀ ਬੜਾ ਰੌਲਾ ਪਿਆ ਸੀ, ਅਤੇ ਇਹ ਹੁੰਦੀ ਕੀ ਹੈ ਬਾਈ, ਇਹ ਹੁੰਦੀ ਜੀ ਅਰਹਰ ਜਿਹਨੂੰ ਆਪਾਂ ਕਹਿੰਦੇ ਹਾਂ ਤੂਰ, ਠੀਕ ਹੈ, ਪੀਜਨ ਪੀ ਦੋਸਤੋ ਹੁੰਦੀ ਹੈ ਅਰਹਰ ਜਿਹਨੂੰ ਤੂਰ ਕਹਿੰਦੇ ਆ। ਤਾਂ ਬਾਈ ਇੱਕ ਨਵਾਂ ਨਾਂ ਵੀ ਹੈ ਇਸਦਾ, ਲਾਲ ਚਣਾ, ਉਹੀ ਹੋਇਆ ਲਾਲ ਚਣਾ, ਠੀਕ ਹੈ। ਅਤੇ ਲਾਲ ਚਣਾ ਉਗਾਉਣ ਦੇ ਵਿੱਚ ਨੰਬਰ 1 ਕਿਹੜਾ ਹੈ ਜੀ, ਉੱਪਰਲਾ, ਕਿਹੜਾ ਹੈ, ਉੱਪਰਲਾ, ਉੱਤਰ ਪ੍ਰਦੇਸ਼। ਇਸ ਤਰੀਕੇ ਨਾਲ ਤੁਸੀਂ ਇਹਨੂੰ ਜਿੱਦਾਂ ਵੀ ਯਾਦ ਕਰਨਾ ਕਰ ਲਿਓ, ਪੀਜਨ ਪੀ ਉੱਤਰ ਪ੍ਰਦੇਸ਼ ਨੰਬਰ 1 ਸਟੇਟ ਹੈ। ਟੋਟਲ ਫੂਡ ਗ੍ਰੇਨ ਦੀ ਦੋਸਤੋ ਗੱਲ ਕਰੀਏ ਤਾਂ ਉਹ ਹੈ ਜੀ ਯੂਪੀ, ਠੀਕ ਹੈ। ਟੋਟਲ ਫੂਡ ਗ੍ਰੇਨ ਯਾਨੀ ਕਿ ਟੋਟਲ ਖਾਦਿਆਨ ਜਿਹੜੇ ਹੁੰਦੇ ਆ, ਖਾਣ ਵਾਲੀ ਚੀਜ਼ਾਂ ਜਿਹੜੀ ਟੋਟਲ ਹੁੰਦੀ ਹੈ, ਉਗਾਉਣ ਦੀ ਗੱਲ ਕਰੀਏ ਤਾਂ ਯੂਪੀ ਜਿਹੜਾ ਹੈ ਨੰਬਰ ਪਹਿਲੇ 'ਤੇ ਆਉਂਦਾ। ਅਤੇ ਦੋਸਤੋ ਪਹਿਲਾਂ ਤਾਂ ਆਟੋਮੈਟਿਕਲੀ ਹੋ ਜਾਏਗਾ ਜੋ ਦੇ ਵਿੱਚ ਇਹ ਪਹਿਲੇ ਨੰਬਰ 'ਤੇ ਆਉਂਦਾ, ਮੱਕਾ ਉਗਾਉਣ ਦੇ ਵਿੱਚ ਪਹਿਲੇ 'ਤੇ ਆਉਂਦਾ, ਗੰਨਾ ਉਗਾਉਣ ਦੇ ਵਿੱਚ ਪਹਿਲੇ 'ਤੇ ਆਉਂਦਾ, ਕਣਕ ਉਗਾਉਣ 'ਤੇ ਆਉਂਦਾ, ਅਰਹਰ ਜਿਹਨੂੰ ਤੂਰ ਦਾਲ ਕਹਿੰਦੇ ਆ ਉਸ ਦੇ ਵਿੱਚ ਪਹਿਲੇ ਨੰਬਰ 'ਤੇ ਆਉਂਦਾ। ਤਾਂ ਬਾਈ ਟੋਟਲ ਜਿਹੜੇ ਅਨਾਜ ਹੁੰਦੇ ਆ ਉਹਨਾਂ 'ਚ ਤਾਂ ਪਹਿਲੇ ਨੰਬਰ 'ਤੇ ਹੋਣਾ ਹੀ ਹੈ। ਤਾਂ ਤੁਸੀਂ ਅੱਖ ਮੀਚ ਕੇ ਜਿਹੜਾ ਇਸ 'ਤੇ ਕਲਿੱਕ ਕਰ ਸਕਦੇ ਹੋ, ਉੱਤਰ ਪ੍ਰਦੇਸ਼ ਯਾਨੀ ਕਿ ਯੂਪੀ। ਤਾਂ ਅੱਗੇ ਵੱਧਦੇ ਹੋ ਦੋਸਤੋ ਟੋਟਲ ਸਪਾਈਸ ਦੀ ਗੱਲ ਕਰੀਏ ਤਾਂ ਇਹ ਹੁੰਦਾ ਜੀ ਆਂਧਰਾ ਪ੍ਰਦੇਸ਼, ਠੀਕ ਹੈ, ਜਿਹੜੇ ਹੈ ਟੋਟਲ ਮਸਾਲੇ, ਠੀਕ ਹੈ, ਟੋਟਲ ਮਸਾਲਿਆਂ ਦੇ ਉਤਪਾਦਨ ਦੀ ਗੱਲ ਕਰੀਏ ਤਾਂ ਆਂਧਰਾ ਪ੍ਰਦੇਸ਼ ਜਿਹੜਾ ਹੈ ਨੰਬਰ 1 ਸਟੇਟ ਪੈਂਦਾ ਹੈ। ਉਂਝ ਦੋਸਤੋ ਕੇਰਲਾ ਦੇ ਵਿੱਚ ਵੀ ਕਾਫੀ ਮਸਾਲੇ ਹੁੰਦੇ ਆ, ਬਟ ਇਸ ਦਾ ਖੇਤਰਫਲ ਜਿਹੜਾ ਜ਼ਿਆਦਾ ਹੋਣ ਕਰਕੇ ਦੋਸਤੋ ਇਹ ਨੰਬਰ 1। ਬਨਾਨਾਸ ਜਿਹੜੇ ਹੈ ਦੋਸਤੋ ਸਭ ਤੋਂ ਵੱਧ ਹੁੰਦੀ ਹੈ ਤਮਿਲਨਾਡੂ ਦੇ ਵਿੱਚ, ਯਾਨੀ ਕਿ ਕਿਲੇ, ਕਿਲੇ ਸਭ ਤੋਂ ਵੱਧ ਹੁੰਦੇ ਆ ਤਮਿਲਨਾਡੂ ਦੇ ਵਿੱਚ। ਚਿੱਲੀ ਦੋਸਤੋ ਗੱਲ ਕਰੀਏ ਤਾਂ ਇਹ ਹੁੰਦੀ ਜੀ ਮਹਾਰਾਸ਼ਟਰਾ ਵਿੱਚ। ਉਂਝ ਤਾਂ ਦੋਸਤੋ ਇਹਨਾਂ ਦੇ ਟ੍ਰਿਕ ਬਣਾਉਣ ਦੀ ਲੋੜ ਨਹੀਂ, ਫਿਰ ਵੀ ਫਟਾਫਟ ਤੁਸੀਂ ਸੁਣ ਲਓ, ਚਿੱਲੀ ਮਿਰਚੀ ਜਿਹੜੇ ਦੋਸਤੋ ਆਮ ਬੰਦੇ ਤੋਂ ਨਹੀਂ ਖਾਧੀ ਜਾਂਦੀ, ਇਹ ਕੋਈ ਮਹਾਨ ਬੰਦਾ ਹੀ ਖਾਂਦਾ ਹੈ, ਠੀਕ ਹੈ। ਕੋਈ ਮਹਾਨ ਬੰਦਾ ਜਿਹੜਾ ਹੈ ਉਹੀ ਤਿੱਖੀ ਮਿਰਚੀ ਖਾ ਸਕਦਾ, ਬਾਕੀ ਕਿਸੇ ਤੋਂ ਨਹੀਂ ਖਾਧੀ ਜਾਂਦੀ। ਤੁਸੀਂ ਟ੍ਰਿਕ ਬਣਾ ਸਕਦੇ ਹੋ। ਅੱਗੇ ਵੱਧਦੇ ਹੋ ਦੋਸਤੋ ਮਿਕਸ ਦਾਲ ਅਤੇ ਚਣੇ ਦੀ ਗੱਲ ਕਰੀਏ, ਯਾਨੀ ਕਿ ਗ੍ਰਾਮ ਅਤੇ ਪਲਸਸ ਦੀ ਗੱਲ ਕਰੀਏ ਤਾਂ ਇਹ ਉਤਪਾਦਿਤ ਕਰਦਾ ਜੀ ਮੱਧ ਪ੍ਰਦੇਸ਼।
ਕੌਣ ਉਤਪਾਦਿਤ ਕਰਦਾ ਹੈ? ਮੱਧ ਪ੍ਰਦੇਸ਼। ਹੁਣ ਦੋਸਤੋ ਇਹਨਾਂ ਨੂੰ ਤੁਸੀਂ ਮਿਕਸਚਰ ਸਮਝ ਸਕਦੇ ਹੋ। ਮਿਕਸਚਰ ਜਿਹੜਾ ਹੈ ਉਹ ਮਿਕਸ ਹੁੰਦਾ ਹੈ ਅਤੇ ਮਿਕਸ ਜਿਹੜਾ ਹੈ MP, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਯਾਦ ਕਰ ਸਕਦੇ ਹੋ। ਅੱਗੇ ਵਧਿਓ ਦੋਸਤੋ, ਮੈਂਗੋ ਦੀ ਗੱਲ ਕਰੀਏ ਤਾਂ ਮੈਂਗੋ ਜਿਹੜਾ ਸਭ ਤੋਂ ਵੱਧ ਹੁੰਦਾ ਹੈ ਉੱਤਰ ਪ੍ਰਦੇਸ਼ ਦੇ ਵਿੱਚ, ਠੀਕ ਹੈ। ਮੈਂਗੋ ਸਭ ਤੋਂ ਵੱਧ ਕਿੱਥੇ ਹੁੰਦਾ? ਉੱਤਰ ਪ੍ਰਦੇਸ਼ ਦੇ ਵਿੱਚ। ਅਤੇ ਓਨੀਅਨ ਦੀ ਦੋਸਤੋ ਗੱਲ ਕਰੀਏ ਤਾਂ ਇਹ ਹੁੰਦਾ ਜੀ ਮਹਾਰਾਸ਼ਟਰਾ ਵਿੱਚ, ਠੀਕ ਹੈ। ਅਤੇ ਇਹਨੂੰ ਤੋਂ ਦੋਸਤੋ ਤੁਸੀਂ ਟ੍ਰਿਕ ਬਣਾ ਸਕਦੇ ਹੋ, ਦੋਵਾਂ ਨੂੰ ਕੰਬਾਈਨ ਕਰਕੇ ਮਿਰਚ ਅਤੇ ਪਿਆਜ਼ ਦੀ ਚਟਣੀ ਜਿਹੜੀ ਹੈ ਉਹ ਮਹਾਨ ਲੋਕ ਖਾਂਦੇ। ਮਿਰਚ ਅਤੇ ਪਿਆਜ਼ ਦੀ ਜਿਹੜੀ ਚਟਣੀ ਹੈ ਉਹ ਮਹਾਨ ਲੋਕ ਖਾਂਦੇ ਹੈ, ਬਸ ਇੱਦਾਂ ਹੀ ਯਾਦ ਕਰਨਾ ਤੁਸੀਂ। ਅੱਗੇ ਦੋਸਤੋ ਪੋਟੈਟੋ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਵੀ UP ਆਉਂਦਾ। ਅਤੇ ਗੱਲ ਕਰੀਏ ਦੋਸਤੋ ਸਿਲਕ ਦੀ ਤਾਂ ਸਿਲਕਾ ਦੋਸਤੋ ਇੰਪੋਰਟੈਂਟ ਹੈ। ਸਿਲਕ ਦੇ ਵਿੱਚ ਨੰਬਰ 1 ਜਿਹੜਾ ਸਟੇਟ ਹੈ ਦੋਸਤੋ ਉਹ ਹੈ ਜੀ ਕਰਨਾਟਕਾ। ਅਤੇ ਰਾਗੀ ਦੇ ਵਿੱਚ ਵੀ ਦੋਸਤੋ ਨੰਬਰ 1 ਜਿਹੜਾ ਸੀ ਉਹ ਕਰਨਾਟਕਾ ਹੀ ਸੀ। ਤਾਂ ਦੋ ਨੰਬਰ 1 ਸਟੇਟ ਜਿਹੜੇ ਹੈ ਬਣ ਜਾਂਦੇ ਆ, ਮਤਲਬ ਦੋਸਤੋ ਦੋ ਚੀਜ਼ਾਂ ਦੇ ਵਿੱਚ ਕਰਨਾਟਕਾ ਨੰਬਰ 1 ਬਣ ਜਾਂਦਾ ਹੈ। ਇੱਕ ਤਾਂ ਹੋ ਗਈ ਦੋਸਤੋ ਰਾਗੀ ਅਤੇ ਦੂਸਰੀ ਹੋ ਗਈ ਸਿਲਕ। ਅੱਗੇ ਵਧੇ ਹੋਏ ਦੋਸਤੋ ਗੱਲ ਕਰਦੇ ਹਾਂ ਸਨਫਲੋਰ ਦੀ। ਸਨਫਲੋਰ ਜਿਹੜਾ ਹੈ ਦੋਸਤੋ ਆ ਹੁੰਦਾ ਆਪਣੀ ਸੂਰਜਮੁਖੀ, ਅਤੇ ਸਿਲਕ ਹੁੰਦੀ ਦੋਸਤੋ ਆਪਣੀ ਰੇਸ਼ਮ, ਠੀਕ ਹੈ। ਅਤੇ ਸਨਫਲੋਰ ਦੀ ਦੋਸਤੋ ਸੂਰਜਮੁਖੀ ਦੀ ਗੱਲ ਕਰੀਏ ਤਾਂ ਇਹ ਵੀ ਕਰਨਾਟਕਾ ਦੇ ਵਿੱਚ ਸਭ ਤੋਂ ਵੱਧ ਹੁੰਦੀ ਹੈ, ਠੀਕ ਹੈ। ਸੂਰਜਮੁਖੀ ਸਭ ਤੋਂ ਵੱਧ ਕਿੱਥੇ ਹੁੰਦੀ ਜੀ? ਕਰਨਾਟਕਾ ਦੇ ਵਿੱਚ। ਅਤੇ ਨੈਕਸਟ ਦੋਸਤੋ ਟਰਮਰਿਕ ਦੀ ਗੱਲ ਕਰੀਏ ਤਾਂ ਇਹ ਹੁੰਦੀ ਦੋਸਤੋ ਆਪਣੀ ਹਲਦੀ। ਅਤੇ ਹਲਦੀ ਜਿਹੜੀ ਦੋਸਤੋ ਇਹ ਆਂਧਰਾ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਹੁੰਦੀ ਹੈ। ਅਤੇ ਜੜੀ ਬੂਟੀ ਜਿਹੜੀ ਹੈ ਦੋਸਤੋ ਅੰਧੇ ਲੋਕ ਜ਼ਿਆਦਾ ਲਾਉਂਦੇ ਹੈ, ਇਸ ਤਰੀਕੇ ਨਾਲ ਤੁਸੀਂ ਜਿਹੜਾ ਹੈ ਯਾਦ ਕਰੋ। ਤੰਬਾਕੂ ਨਾਲ ਲੋਕ ਜਿਹੜੇ ਹੈ ਅੰਧੇ ਹੋ ਜਾਂਦੇ, ਅਤੇ ਉਸ ਤੋਂ ਬਾਅਦ ਬਈ ਹਲਦੀ ਦੀ ਜੜੀ ਬੂਟੀ ਲਾਉਂਦੇ ਹੈ। ਇੱਦਾਂ ਵੀ ਤੁਸੀਂ ਇਹਨੂੰ ਯਾਦ ਕਰ ਸਕਦੇ ਹੋ, ਤੰਬਾਕੂ ਖਾਣ ਨਾਲ ਲੋਕ ਜਿਹੜੇ ਅੰਧੇ ਹੋ ਜਾਂਦੇ ਹੈ, ਅਤੇ ਉਸ ਤੋਂ ਬਾਅਦ ਉਸ 'ਤੇ ਜੜੀ ਬੂਟੀ ਯਾਨੀ ਕਿ ਟਰਮਰਿਕ ਲਾਉਂਦੇ ਹੈ। ਅਤੇ ਕੋਕੋਨਟ ਦੀ ਦੋਸਤੋ ਗੱਲ ਕਰੀਏ ਤਾਂ ਇਹ ਹੈ ਜੀ ਨੰਬਰ 1 ਕੇਰਲਾ। ਓਨਲੀ ਸਟੇਟ ਹੈ ਜਿਹੜਾ ਸਭ ਤੋਂ ਵੱਧ ਕੋਕੋਨਟ ਉਤਪਾਦਿਤ ਕਰਦਾ ਹੈ, ਅਤੇ ਉਸ ਤੋਂ ਬਾਅਦ ਤਮਿਲਨਾਡੂ ਜਿਹੜਾ ਥੋੜ੍ਹਾ ਬਹੁਤਾ ਉਤਪਾਦਨ ਕਰਦਾ ਹੈ ਕੋਕੋਨਟ ਦਾ। ਤਾਂ ਦੋਸਤੋ ਇਹ ਸੀ ਅੱਜ ਦੀ ਇੰਪੋਰਟੈਂਟ ਕਲਾਸ, ਅਤੇ ਤੁਸੀਂ ਇਹਨੂੰ 2-4 ਵਾਰ ਸੁਣਿਓ ਅਤੇ ਬਸ ਚੀਜ਼ਾਂ ਨੂੰ ਦੇਖਦੇ ਰਹੋ, ਦੇਖਦੇ ਸਾਰ ਹੀ ਚੀਜ਼ਾਂ ਤੁਹਾਨੂੰ ਆਟੋਮੈਟਿਕਲੀ ਜਿਹੜੀ ਹੈ ਯਾਦ ਹੋ ਜਾਵੇਗੀ। ਅਤੇ ਘੱਟੋ ਘੱਟ ਦੋਸਤੋ 2-4 ਵਾਰ ਵੀਡੀਓ ਤੁਹਾਨੂੰ ਦੇਖਣੀ ਪਵੇਗੀ, ਜਾਂ ਫਿਰ ਤੁਸੀਂ ਕਿਤਾਬ 'ਚੋਂ ਵੀ ਰੀਡ ਕਰੋਗੇ ਤਾਂ 2-4 ਵਾਰ ਡੇਟਾ ਤੁਹਾਨੂੰ ਰੀਡ ਕਰਨਾ ਹੋਏਗਾ, ਫਿਰ ਤੁਹਾਨੂੰ ਪੂਰੇ ਪੱਕੇ ਤੌਰ 'ਤੇ ਡੇਟਾ ਯਾਦ ਹੋ ਜਾਵੇਗਾ। ਤਾਂ ਦੋਸਤੋ ਤੁਸੀਂ ਕੋਸ਼ਿਸ਼ ਇਹ ਕਰਨੀ ਹੈ ਕਿ ਇੱਕ ਵਾਰ ਦੇ ਵਿੱਚ ਨੰਬਰ 1 ਜਿਹੜੀ ਸਟੇਟ ਹੈ ਉਹੀ ਯਾਦ ਕਰੋ, ਸੈਕਿੰਡ ਅਤੇ ਥਰਡ ਨਾ ਯਾਦ ਕਰਿਓ, ਠੀਕ ਹੈ। ਦੂਜੀ ਵਾਰ ਤੁਸੀਂ ਇਹਨਾਂ ਨੂੰ ਯਾਦ ਕਰਨਾ ਹੈ ਸੈਕਿੰਡ ਅਤੇ ਥਰਡ, ਨਹੀਂ ਤਾਂ ਕਨਫਿਊਜ਼ ਹੋ ਜਾਓਗੇ, ਨਾ ਤਾਂ ਤੁਹਾਨੂੰ ਨੰਬਰ 1 ਯਾਦ ਰਹੇਗਾ ਅਤੇ ਨਾ ਨੰਬਰ 2। ਤਾਂ ਇਹ ਸੀ ਦੋਸਤੋ ਦੀ ਇੰਪੋਰਟੈਂਟ ਕਲਾਸ, ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਲਿਖਿਓ। ਅਤੇ ਦੋਸਤੋ ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਮਿਲਾਂਗੇ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰੱਖ।